ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਮੀਤ ਅਕੈਡਮੀ ਦੇ ਅਫੀਸ਼ੀਅਲ ਯੂਟਿਊਬ ਚੈਨਲ 'ਤੇ। ਅਤੇ ਅੱਜ ਤੁਹਾਡੇ ਲਈ ਬਹੁਤ ਵਧੀਆ ਅਪਡੇਟ ਲੈ ਕੇ ਆਇਆ ਹਾਂ। ਪੰਜਾਬ ਦੇ ਵਿੱਚ ਟੌਪ 5 ਗਵਰਨਮੈਂਟ ਜੋਬ ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਨੋਟੀਫਿਕੇਸ਼ਨ ਆਲਰੇਡੀ ਆਊਟ ਹੋ ਚੁੱਕੇ ਨੇ। ਪੰਜਾਬ ਦੀ ਹੀ ਲੋਕੇਸ਼ਨ ਰਹਿਣ ਵਾਲੀ ਹੈ, ਪੰਜਾਬ ਦੇ ਕੈਂਡੀਡੇਟ ਹੀ ਇਲੀਜੀਬਲ ਨੇ ਅਪਲਾਈ ਕਰ ਸਕਦੇ ਨੇ। ਕਿੱਦਾਂ ਤੁਸੀਂ ਇਹਨਾਂ ਲਈ ਅਪਲਾਈ ਕਰਨਾ ਹੈ, ਕੌਣ ਕੌਣ ਅਪਲਾਈ ਕਰ ਸਕਦਾ, ਪੂਰੀ ਜਾਣਕਾਰੀ ਮੈਂ ਤੁਹਾਨੂੰ ਅੱਜ ਇਸ ਵੀਡੀਓ 'ਚ ਦੇਵਾਂਗਾ। ਸੋ ਵੀਡੀਓ ਨੂੰ ਐਂਡ ਤੱਕ ਪੂਰਾ ਜ਼ਰੂਰ ਦੇਖਿਓ। ਤੁਸੀਂ 10ਵੀਂ, ਈਵਨ 8ਵੀਂ ਪਾਸ ਹੋ, 10ਵੀਂ ਪਾਸ ਹੋ, 12ਵੀਂ ਪਾਸ ਹੋ, ਤਾਂ ਤੁਸੀਂ ਇਹਨਾਂ ਲਈ ਅਪਲਾਈ ਕਰ ਸਕਦੇ ਹੋ। ਰੈਗੂਲਰ ਭਰਤੀ ਦਾ ਨੋਟੀਫਿਕੇਸ਼ਨ ਰਹਿਣ ਵਾਲਾ ਹੈ ਜੀ। ਮੈਂ ਪੂਰੀ ਜਾਣਕਾਰੀ ਦੇਵਾਂਗਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ, ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਜਿਹੜਾ ਇਹਦੇ ਵਿੱਚ ਨਾ ਰਹੇ। ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਰਹਿੰਦਾ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਮੈਂ ਤੁਹਾਡੇ ਲਈ ਹਰ ਵਾਰ ਦੀ ਤਰ੍ਹਾਂ ਲੇਟੈਸਟ ਰਿਕਰੂਟਮੈਂਟ ਅਪਡੇਟ ਜਿਹੜੇ ਨੇ ਉਹ ਲੈ ਕੇ ਆਉਂਦਾ ਹੀ ਰਹਾਂਗਾ। ਸੋ ਅੱਜ ਦੀ ਨੋਟੀਫਿਕੇਸ਼ਨ ਦੇ ਵਿੱਚ ਆਪਾਂ 5 ਨੋਟੀਫਿਕੇਸ਼ਨ ਜਿਹੜੇ ਆ ਉਹ ਡਿਸਕਸ ਕਰਨ ਜਾ ਰਹੇ ਹਾਂ ਜੀ। ਅਤੇ ਚਲੋ ਚੱਲਦੇ ਆ ਰਿਕਰੂਟਮੈਂਟ ਅਪਡੇਟ ਦੇ ਉੱਪਰ, ਅਤੇ ਉੱਥੇ ਚੱਲ ਕੇ ਮੈਂ ਬਾਕੀ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦਾ। ਬਾਕੀ ਤੁਹਾਨੂੰ ਕੋਈ ਵੀ ਡਾਊਟ ਹੁੰਦਾ ਤਾਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ ਸਾਰੇ ਅਪਡੇਟਸ। ਔਰ ਸਾਡੀ ਵੈਬਸਾਈਟ meetacademy.in ਤੇ ਜਾ ਕੇ ਜ਼ਰੂਰ ਚੈੱਕ ਕਰਿਓ, ਤੁਹਾਨੂੰ ਸਾਰੇ ਜੋਬ ਰਿਲੇਟਡ ਅਪਡੇਟ ਜਿਹੜੇ ਨੇ ਉਹ ਮਿਲਦੇ ਰਹਣਗੇ, ਅਤੇ ਤੁਸੀਂ ਚੈੱਕ ਕਰਕੇ ਅਪਲਾਈ ਵੀ ਉਹਨਾਂ ਲਈ ਕਰ ਪਾਓਗੇ। ਅਤੇ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ, ਅਤੇ ਉੱਥੇ ਚੱਲ ਕੇ ਬਾਕੀ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਦੇ। ਬਾਕੀ ਤੁਸੀਂ ਕਿਸੇ ਵੀ ਗਵਰਨਮੈਂਟ ਜੋਬ ਦੀ ਤਿਆਰੀ ਕਰ ਰਹੇ ਹੋ ਉਹਦੇ ਲਈ ਬੈਸਟ ਸਟੱਡੀ ਮਟੀਰੀਅਲ ਇਸ ਵੀਡੀਓ ਡਿਸਕ੍ਰਿਪਸ਼ਨ ਬਾਕਸ 'ਚ ਅਵੇਲੇਬਲ ਹੈ ਜੀ। ਡਾਊਨਲੋਡ ਕਰਕੇ ਤੁਸੀਂ ਆਪਣੀ ਤਿਆਰੀ ਜਿਹੜੀ ਹੈ ਜੀ ਉਹ ਪੱਕੀ ਕਰ ਸਕਦੇ ਹੋ। ਤਾਂ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ। ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਿਹੜਾ ਅੱਜ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਜੀ, ਉਹ ਹੈ PSPCL ਦਾ, ਜਿਹਦੇ ਲਈ ਅਪਲਾਈ ਕਰਨਾ ਜਿਹੜਾ ਹੈ ਆਲਰੇਡੀ ਸਟਾਰਟ ਹੋ ਚੁੱਕਿਆ ਹੈ। ਇਸ ਦੇ ਵਿੱਚ ਅਗਰ ਮੈਂ ਗੱਲ ਕਰਾਂ, ਇਹਦੇ ਲਈ ਲਾਸਟ ਡੇਟ ਜਿਹੜੀ ਹੈ ਜੀ 9 ਅਪ੍ਰੈਲ 2024 ਜਿਹੜੀ ਹੈ ਇਹਦੇ ਵਿੱਚ ਰਹਿਣ ਵਾਲੀ ਹੈ ਜੀ। ਇਸ ਦੇ ਵਿੱਚ ਐਪਲੀਕੇਸ਼ਨ ਫੀ ਦੀ ਗੱਲ ਕਰੀਏ ਤਾਂ 1200 ਰੁਪਇਆ ਜਨਰਲ ਅਤੇ OBC ਲਈ ਰਹਿਣ ਵਾਲਾ ਹੈ। SC ST EWS ਸਰਵਿਸਮੈਨ ਦੇ ਲਈ 750 ਰੁਪਇਆ ਜਿਹੜਾ ਹੈ ਐਜ਼ ਆ ਐਪਲੀਕੇਸ਼ਨ ਫੀ ਜਿਹੜੀ ਹੈ ਤੁਹਾਡੀ ਇੱਥੇ ਰਹੇਗੀ, ਜਿਹਦੇ ਲਈ ਤੁਸੀਂ ਅਪਲਾਈ ਜਿਹੜਾ ਹੈ ਉਹ ਕਰਨਾ ਹੋਵੇਗਾ। ਇਸ ਦੇ ਵਿੱਚ ਜਿਹੜੀ ਪੋਸਟ ਆਊਟ ਕੀਤੀ ਗਈ ਹੈ ਜੀ ਇਲੈਕਟ੍ਰੀਸ਼ੀਅਨ ਗ੍ਰੇਡ 2 ਦੀ, ਜਿਹਦੇ ਵਿੱਚ ਤੁਹਾਡਾ ਐਜ਼ ਪਰ ਗਵਰਨਮੈਂਟ ਨੋਮ ਤੁਹਾਡੀ ਸੈਲਰੀ ਰਹੇਗੀ। ਉਸ ਤੋਂ ਬਾਅਦ ਹੈ ਜੂਨੀਅਰ ਪਲਾਂਟ ਅਟੈਂਡੈਂਟ ਦੀ, ਜੂਨੀਅਰ ਪਲਾਂਟ ਅਟੈਂਡੈਂਟ ਕੈਮੀਕਲ ਦੀ, ਲੋ ਆਫਿਸਰ ਗ੍ਰੇਡ 2 ਦੀ ਵੈਕੈਂਸੀਜ ਨੇ ਜਿਹਦੇ ਲਈ ਤੁਸੀਂ ਅਪਲਾਈ ਕਰਨਾ। 18 ਤੋਂ ਲੈ ਕੇ 37 ਸਾਲ ਤੱਕ ਦੇ ਕੈਂਡੀਡੇਟ ਨੇ ਉਹ ਇਲੀਜੀਬਲ ਨੇ ਅਤੇ ਅਪਲਾਈ ਇਹਦੇ ਲਈ ਕਰ ਸਕਦੇ ਨੇ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇੱਥੇ ਇਹਨਾਂ ਵੈਕੈਂਸੀਜ ਦੇ ਬਾਰੇ ਵਿੱਚ, ਤਾਂ ਇਹਦੇ ਲਈ ਰਿਲੈਕਸੇਸ਼ਨ ਜਿਹੜੀ ਹੈ ਜੀ ਤੁਸੀਂ ਦੇਖ ਸਕਦੇ ਹੋ 3 ਤੋਂ ਲੈ ਕੇ 15 ਸਾਲ ਤੱਕ ਜਿਹੜੀ ਹੈ ਜੀ ਉਹ ਰਹੇਗੀ, ਠੀਕ ਹੈ ਜੀ। ਸੋ ਤੁਸੀਂ ਇਹਦੇ ਲਈ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇੱਥੇ ਇਹਨਾਂ ਵੈਕੈਂਸੀਜ਼ ਦੇ ਬਾਰੇ ਵਿੱਚ ਜਿਹੜਾ ਤੁਸੀਂ ਚੈੱਕ ਕਰ ਪਾ ਰਹੇ ਹੋ, ਇਸ ਦੇ ਵਿੱਚ ਤੁਹਾਡੀ ਸਿਲੈਕਸ਼ਨ ਪ੍ਰੋਸੈਸ ਰਿਟਨ ਐਗਜ਼ਾਮ ਦੇ ਬੇਸਿਸ 'ਤੇ ਜਿਹੜੀ ਹੈ ਜੀ ਉਹ ਹੋਣੀ ਹੈ। ਔਰ ਇਸੇ ਦੇ ਨਾਲ ਤੁਹਾਡਾ ਜਿਹੜਾ ਜੀ ਇਸ ਦੇ ਵਿੱਚ ਜਿਹੜੀ ਤੁਹਾਡਾ ਤੁਹਾਨੂੰ ਹੋਣਾ ਤੁਹਾਡਾ ਪੈਟਰਨ, ਐਗਜ਼ਾਮ ਪੈਟਰਨ, ਠੀਕ ਹੈ ਜੀ, ਜਿਹੜਾ ਅਲੱਗ ਅਲੱਗ ਰਹਿਣ ਵਾਲਾ ਹੈ। ਸੋ ਇਸ ਦੇ ਵਿੱਚ ਤੁਹਾਨੂੰ ਨੌਲੇਜ ਔਫ ਪੰਜਾਬੀ ਲੈਂਗੁਏਜ ਦੇ 50 ਮਾਰਕਸ ਦੇ ਰਹਿਣਗੇ, ਤੁਹਾਡੇ ਰਿਲੇਟਡ ਕੰਸਰਨ ਕੋਰਸ ਦੇ ਵਿੱਚ 70 ਮਾਰਕਸ ਦੇ ਕੁਸ਼ਚਨ ਰਹਿਣਗੇ, ਸਿਮਿਲਰ 70 ਕੁਸ਼ਚਨ ਰਹਿਣਗੇ, ਜਨਰਲ ਨੌਲੇਜ ਦੇ 10 ਕੁਸ਼ਚਨ ਰਹਿਣਗੇ। ਉਸ ਤੋਂ ਬਾਅਦ ਆਉਂਦਾ ਰੀਜਨਿੰਗ ਦੇ 10 ਕੁਸ਼ਚਨ ਹੈ, ਜਨਰਲ ਇੰਗਲਿਸ਼ ਦੇ 10 ਕੁਸ਼ਚਨ ਜਿਹੜੇ ਤੁਹਾਡੇ ਰਹਿਣਗੇ ਇਸ ਦੇ ਵਿੱਚ। ਨੈਕਸਟ ਅਗਰ ਮੈਂ ਗੱਲ ਕਰਾਂ, ਨੈਗਟਿਵ ਮਾਰਕਿੰਗ 1/4 ਰਹੇਗੀ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦਾ ਹੈ ਲੋਅ ਆਫਿਸਰ ਗ੍ਰੇਡ 2 ਦੀ ਪੋਸਟ ਦੇ ਲਈ, ਇਸ ਦੇ ਵਿੱਚ 70 ਕੁਸ਼ਚਨ ਤੁਹਾਡੇ ਜਿਹੜੇ ਨੇ ਉਹ ਤੁਹਾਡੇ ਜਿਹੜੇ ਰਹਿਣਗੇ ਡਿਸਿਪਲਨ ਦੇ ਅਕੋਰਡਿੰਗਲੀ, ਜਨਰਲ ਨੌਲੇਜ ਦੇ 10, ਰੀਜਨਿੰਗ ਦੇ 10 ਅਤੇ ਜਨਰਲ ਇੰਗਲਿਸ਼ ਦੇ 10 ਕੁਸ਼ਚਨ ਜਿਹੜੇ ਤੁਹਾਡੇ ਇਹਦੇ ਵਿੱਚ ਉਹ ਰਹਿਣ ਵਾਲੇ ਹੈ ਜੀ। ਉਸ ਤੋਂ ਬਾਅਦ ਨੈਕਸਟ ਅਗਰ ਅਸੀਂ ਗੱਲ ਕਰੀਏ ਇੱਥੇ ਇਹਦੇ ਵਿੱਚ ਜਿਹੜੀਆਂ ਵੈਕੈਂਸੀਜ਼ ਨੇ, ਠੀਕ ਹੈ ਜੀ, ਇਸ ਦੇ ਵਿੱਚ ਜਿਹੜਾ ਤੁਹਾਡਾ ਰਹਿਣ ਵਾਲਾ ਜਿਹੜਾ ਨੈਕਸਟ ਹੈਗਾ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਲੈਕਟ੍ਰੀਸ਼ੀਅਨ ਦੇ ਲਈ ਮੈਟ੍ਰਿਕ ਪਲੱਸ ITI ਤੁਸੀਂ ਪਾਸ ਆਊਟ ਕੀਤੀ ਹੋਈ ਹੈ ਤਾਂ ਤੁਸੀਂ ਇਹਦੇ ਲਈ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ। ਇਸ ਦੇ ਵਿੱਚ ਨੈਕਸਟ ਜੂਨੀਅਰ ਪਲਾਂਟ ਅਟੈਂਡੈਂਟ ਦੀ ਹੈ, ਜਿਸ ਦੇ ਵਿੱਚ ਮੈਟ੍ਰਿਕ ਪਾਸ ਤੁਸੀਂ ਕੀਤੀ ਹੋਈ ITI ਦੇ ਨਾਲ ਰੈਲੇਵੈਂਟ ਡਿਸਿਪਲਨ ਦੇ ਵਿੱਚ, ਤਾਂ ਤੁਸੀਂ ਇਹਦੇ ਲਈ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਜੂਨੀਅਰ ਪਲਾਂਟ ਅਟੈਂਡੈਂਟ ਕੈਮੀਕਲ ਦੀਆਂ ਵੈਕੈਂਸੀਜ਼ ਨੇ, ਜਿਹਦੇ ਲਈ ਤੁਸੀਂ ਅਪਲਾਈ ਕਰਨਾ ਹੋਵੇਗਾ, BSc ਵਾਲੇ ਕੈਂਡੀਡੇਟ ਐਲੀਜੀਬਲ ਨੇ, ਅਪਲਾਈ ਕਰ ਸਕਦੇ ਨੇ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇੱਥੇ ਲੋਅ ਆਫਿਸਰ ਗ੍ਰੇਡ
2 ਦੀ ਵੈਕੈਂਸੀਜ਼ ਦੇ ਲਈ ਫੁੱਲ ਟਾਈਮ ਗ੍ਰੈਜੂਏਸ਼ਨ 60% ਮਾਰਕਸ ਦੇ ਨਾਲ ਕੀਤੀ ਹੋਈ ਹੈ, ਠੀਕ ਹੈ ਜੀ। ਔਰ ਇਸੇ ਦੇ ਨਾਲ ਤੁਹਾਨੂੰ ਜਿਹੜਾ 5 ਈਅਰ ਦਾ ਇੰਟੀਗ੍ਰੇਟਿਡ ਡਿਗਰੀ ਤੁਸੀਂ ਗ੍ਰੈਜੂਏਸ਼ਨ 'ਚ ਕੀਤੀ ਹੋਈ ਹੈ, ਤੁਸੀਂ ਅਪਲਾਈ ਇਹਦੇ ਲਈ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਅਗਰ ਗੱਲ ਕਰਾਂ, ਇੱਥੇ ਤੁਹਾਨੂੰ ਲਿੰਕ ਮਿਲ ਜਾਂਦੇ ਨੇ, ਠੀਕ ਹੈ ਜੀ, ਅਪਲਾਈ ਕਰਨ ਦੇ ਲਈ। ਅਪਲਾਈ ਲਿੰਕ ਦੇ ਨਾਲ ਨਾਲ ਅਗਰ ਮੈਂ ਗੱਲ ਕਰਾਂ ਤਾਂ ਨੋਟੀਫਿਕੇਸ਼ਨ PDF ਦਾ ਲਿੰਕ ਵੀ ਤੁਹਾਨੂੰ ਜਿਹੜਾ ਉਹ ਦਿੱਤਾ ਹੋਇਆ, ਸੋ ਤੁਸੀਂ ਚੈੱਕ ਕਰਕੇ ਇਹਦੇ ਲਈ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਗੱਲ ਕਰਦੇ ਹਾਂ ਨੈਕਸਟ ਨੋਟੀਫਿਕੇਸ਼ਨ ਦੇ ਬਾਰੇ ਵਿੱਚ। ਨੈਕਸਟ ਨੋਟੀਫਿਕੇਸ਼ਨ ਹੈ ਜੀ ਪੰਜਾਬ ਪੁਲਿਸ ਦੇ ਵੱਲੋਂ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਕੋਂਸਟੇਬਲ ਦੀਆਂ ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਤੁਹਾਡੀ ਐਪਲੀਕੇਸ਼ਨ ਫੀਸ ਜਨਰਲ ਦੇ ਲਈ 1100, ਐਕਸਰਵਿਸਮੈਨ ਦੇ ਲਈ 500, SC ST ਅਤੇ ਆਲ ਸਟੇਟ ਬੈਕਵਰਡ ਕਲਾਸ ਕੈਂਡੀਡੇਟ ਲਈ 600, ਇਕਨੋਮਿਕਲੀ ਵੀਕਰ ਸੈਕਸ਼ਨ ਲਈ 600 ਰਹਿਣ ਵਾਲੀ ਹੈ। ਇਸ ਦੇ ਵਿੱਚ ਕੋਂਸਟੇਬਲ ਦੀਆਂ ਵੈਕੈਂਸੀ 1746 ਆਊਟ ਹੋਈਆਂ ਨੇ, ਪਲੱਸ ਟੂ ਵਾਲੇ ਕੈਂਡੀਡੇਟ ਐਲੀਜੀਬਲ ਨੇ, ਅਪਲਾਈ ਕਰ ਸਕਦੇ ਨੇ। ਕਾਫੀ ਸਾਰੇ ਕੈਂਡੀਡੇਟ ਸਾਨੂੰ 10th ਵਾਲੇ ਵੀ ਜਿਹੜੇ ਕਮੈਂਟ ਕਰ ਰਹੇ ਨੇ ਕਿ ਸਰ ਸਾਨੂੰ ਦੱਸੋ ਕਿ ਅਸੀਂ ਅਪਲਾਈ ਕਰ ਸਕਦੇ ਹਾਂ, ਤਾਂ 10th ਨਹੀਂ 12th ਵਾਲੇ ਕੈਂਡੀਡੇਟ ਜਿਹੜੇ ਨੇ ਉਹ ਐਲੀਜੀਬਲ ਰਹਿਣਗੇ ਅਤੇ ਅਪਲਾਈ ਇਹਦੇ ਲਈ ਕਰ ਪਾਣਗੇ। ਇਨ ਕੇਸ ਅਗਰ ਤੁਸੀਂ ਐਕਸਰਵਿਸਮੈਨ ਹੋ ਤਾਂ ਤੁਸੀਂ ਇਹਦੇ ਲਈ 10ਵੀਂ ਵਾਲੇ ਜਿਹੜੇ ਕੈਂਡੀਡੇਟ ਨੇ ਉਹ ਐਲੀਜੀਬਲ ਨੇ ਅਤੇ ਅਪਲਾਈ ਇਹਦੇ ਲਈ ਕਰ ਸਕਦੇ ਨੇ। ਉਸ ਤੋਂ ਬਾਅਦ ਨੈਕਸਟ ਅਗਰ ਅਸੀਂ ਗੱਲ ਕਰੀਏ ਇੱਥੇ ਇਹਨਾਂ ਵੈਕੈਂਸੀਜ਼ ਦੇ ਲਈ, ਜਿਹੜੀ ਕੁਆਲੀਫਿਕੇਸ਼ਨ ਹੈ ਇਸ ਦੇ ਲਈ ਤੁਹਾਡਾ ਜਿਹੜਾ ਪੰਜਾਬੀ ਸਬਜੈਕਟ ਨਾਲ 10ਵੀਂ ਪਾਸ ਆਊਟ ਹੋਣਾ ਉਹ ਜ਼ਰੂਰੀ ਹੋਵੇਗਾ। ਸੈਲਰੀ ਦੀ ਗੱਲ ਕਰਾਂ ਤਾਂ ਇਸ ਦੇ ਵਿੱਚ ਤੁਹਾਡੀ ਜਿਹੜੀ ਸਟਾਰਟਿੰਗ ਸੈਲਰੀ ਰਹਿੰਦੀ ਹੈ ਜੀ ਉਹ 19,900 ਰੁਪਏ ਜਿਹੜੀ ਤੁਹਾਡੀ ਹੈ ਇਸ ਦੇ ਵਿੱਚ ਉਹ ਰਹਿੰਦੀ ਹੈ, ਠੀਕ ਹੈ ਜੀ, ਜਿਹੜੀ ਕੈਂਡੀਡੇਟ ਦੇ ਲਈ ਅਪਲਾਈ ਕਰ ਪਾਣਗੇ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇਸ ਦੇ ਵਿੱਚ ਤੁਹਾਡੀ ਸਿਲੈਕਸ਼ਨ ਪ੍ਰੋਸੈਸ, ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਹੈ ਕੰਪਿਊਟਰ ਬੇਸਡ ਮਲਟੀਪਲ ਚੋਇਸ ਕੁਐਸਚਨ ਜਿਹੜਾ ਪੇਪਰ ਹੋਏਗਾ, ਪੇਪਰ 1, ਪੇਪਰ 2, ਠੀਕ ਹੈ ਜੀ। ਜਿਹੜਾ ਪੇਪਰ 2 ਹੋਏਗਾ ਉਹ ਕੁਛ ਕੁਆਲੀਫਾਇੰਗ ਨੇਚਰ ਰਹੇਗਾ। ਉਸ ਤੋਂ ਬਾਅਦ ਸਟੇਜ 2 ਦੇ ਵਿੱਚ ਤੁਹਾਡਾ ਫਿਜ਼ੀਕਲ ਮੇਜਰਮੈਂਟ, ਫਿਜ਼ੀਕਲ ਸਕਰੀਨਿੰਗ ਟੈਸਟ, ਫਿਜ਼ੀਕਲ ਮੇਜਰਮੈਂਟ ਟੈਸਟ ਜਿਹੜੇ ਤੁਹਾਡੇ ਇਹ ਕੁਆਲੀਫਾਇੰਗ ਨੇਚਰ ਜਿਹੜੇ ਨੇ ਉਹ ਰਹਿਣਗੇ, ਠੀਕ ਹੈ ਜੀ। ਜਿਹ 'ਚ ਤੁਹਾਡੀ ਰਿਜੈਕਸ਼ਨ 20 ਜਿਹੜੀ ਹੈ ਉਹ ਹੋ ਸਕਦੀ ਹੈ, ਸੋ ਤੁਸੀਂ ਇਹ ਧਿਆਨ ਨਾਲ ਜਿਹੜਾ ਜੀ ਟੈਸਟ ਹੈ ਉਹ ਦੇਣਾ ਹੋਵੇਗਾ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇਸ ਦੇ ਵਿੱਚ ਵੇਕੈਂਸੀਜ਼ ਦੇ ਬਾਰੇ ਵਿੱਚ, ਤਾਂ ਤੁਸੀਂ ਨੀਚੇ ਆ ਜਾਂਦੇ ਹੋ, ਇਸ ਦੇ ਵਿੱਚ ਤੁਹਾਡੀ ਡਾਕੂਮੈਂਟ ਸਕਰੂਨਿਟੀ ਵੀ ਹੋਏਗੀ। ਕੰਪਿਊਟਰ ਬੇਸਡ ਟੈਸਟ ਦੀ ਗੱਲ ਕਰਾਂ ਤਾਂ ਇਸ ਦੇ ਵਿੱਚ 100 ਕੁਸ਼ਚਨ ਹੋਣਗੇ, ਹਰ ਇੱਕ ਕੁਸ਼ਚਨ 1-1 ਮਾਰਕਸ ਦਾ ਜਿਹੜਾ ਤੁਹਾਡਾ ਇਸ ਦੇ ਵਿੱਚ ਰਹਿਣ ਵਾਲਾ ਹੈ ਜੀ। ਪੇਪਰ 2 ਜਿਹੜਾ ਹੈ ਜੀ ਉਹ ਮੈਂਡੇਟਰੀ ਹੋਏਗਾ, ਪੰਜਾਬੀ ਲੈਂਗੁਏਜ ਜਿਹੜਾ ਪੰਜਾਬੀ ਲੈਂਗੁਏਜ ਰਹੇਗਾ। ਮੈਟ੍ਰਿਕ ਤੱਕ ਤੁਸੀਂ ਪਾਸ ਆਊਟ ਕੀਤੀ ਹੈ, 50 ਕੁਸ਼ਚਨ ਜਿਹੜੇ ਨੇ ਉਹਦੇ ਵਿੱਚ ਰਹਿਣਗੇ, ਠੀਕ ਹੈ ਜੀ। ਹਰ ਇੱਕ ਕੁਸ਼ਚਨ 1 ਮਾਰਕ ਦਾ ਤੁਹਾਡਾ ਰਹੇਗਾ। ਕੰਪਿਊਟਰ ਬੇਸਡ ਟੈਸਟ ਜਿਹੜਾ ਤੁਹਾਡਾ ਸਿਲੇਬਸ ਹੈ ਉਹ ਇੱਥੇ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਨਰਲ ਅਵੇਅਰਨੈਸ ਰਹੇਗਾ ਜਿਹ 'ਚ ਕੁਆਂਟੀਟੀ ਐਪਟੀਟਿਊਡ, ਉਹਦਾ ਸਿਲੇਬਸ ਵੀ ਅੱਗੇ ਲਿਖਿਆ ਹੋਇਆ ਜੀ। ਮੈਂਟਲ ਅਬਿਲਿਟੀ ਐਂਡ ਲੋਜੀਕਲ ਰੀਜਨਿੰਗ, ਇੰਗਲਿਸ਼ ਲੈਂਗੁਏਜ ਸਕਿੱਲਸ, ਪੰਜਾਬੀ ਲੈਂਗੁਏਜ ਸਕਿੱਲਸ, ਡਿਜੀਟਲ ਲਿਟਰੇਸੀ ਅਵੇਅਰਨੈਸ, ਮੈਂਡੇਟਰੀ ਕੁਆਲੀਫਾਇੰਗ ਪੇਪਰ ਜਿਹੜਾ ਤੁਹਾਡਾ ਉਹ ਰਹਿੰਦਾ ਇਹਦੇ ਵਿੱਚ। ਉਸ ਤੋਂ ਬਾਅਦ ਆਉਂਦਾ ਤੁਹਾਡਾ PMT ਜੋ ਕਿ ਫਿਜ਼ੀਕਲ ਮਈਅਰਮੈਂਟ ਅਤੇ PST ਫਿਜ਼ੀਕਲ ਸਟੈਂਡਰਡ ਸਕਰੀਨਿੰਗ ਟੈਸਟ। ਇਸ ਦੇ ਵਿੱਚ ਮੇਲ ਕੈਂਡੀਡੇਟ ਨੇ 1600 ਮੀਟਰ ਦੀ ਰੇਸ ਜਿਹੜੀ ਹੈ 6 ਮਿੰਟ 30 ਸਕਿੰਟ 'ਚ ਪਾਸ ਕਰਨੀ ਹੋਏਗੀ। ਲੌਂਗ ਜੰਪ 3.8 ਮੀਟਰ 3 ਚਾਂਸਿਸ ਮਿਲਣਗੇ, ਹਾਈ ਜੰਪ ਦੇ ਲਈ 1.10 ਮੀਟਰ 3 ਚਾਂਸਿਸ ਮਿਲਣਗੇ। ਅਤੇ ਜਿਹੜੇ ਐਕਸਰਵਿਸਮੈਨ ਕੈਂਡੀਡੇਟ ਨੇ ਉਹਨਾਂ ਲਈ ਅਲੱਗ ਤੋਂ, ਫੀਮੇਲ ਦੇ ਲਈ 800 ਮੀਟਰ ਤੁਹਾਨੂੰ ਪਤਾ ਹੀ 4 ਮਿੰਟ 30 ਸਕਿੰਟ ਮਿਲਣਗੇ, ਲੌਂਗ ਜੰਪ 3 ਮੀਟਰ ਦਾ 3 ਚਾਂਸ ਮਿਲਣਗੇ, ਹਾਈ ਜੰਪ 0.95 ਮੀਟਰ 3 ਚਾਂਸ ਮਿਲਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦਾ ਤੁਹਾਡਾ ਡਾਕੂਮੈਂਟ ਸਕਿਉਰਿਟੀ, ਜਿਸ ਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਡਾਕੂਮੈਂਟ ਤੁਹਾਨੂੰ ਰਿਕੁਆਇਰਡ ਨੇ ਉਹ ਮੈਂ ਇੱਥੇ ਦੱਸ ਰਿਹਾ ਜੀ। ਜਿਸ ਦੇ ਵਿੱਚ ਮੈਟ੍ਰਿਕ ਤੁਹਾਡੀ ਮੈਟ੍ਰਿਕ ਦਾ ਸਰਟੀਫਿਕੇਟ ਜਿਹੜਾ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਇਹਦੇ ਲਈ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ। ਅਤੇ ਇਹਦੇ ਬਾਅਦ ਏਜ ਪਰੂਫ ਦੇ ਲਈ ਯੂਜ਼ ਹੋਏਗਾ, +2 ਦੀ ਸਰਟੀਫਿਕੇਟ ਤੁਹਾਡਾ ਜਿਹੜਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਤੁਹਾਡੇ ਜਿਹੜੇ ਵੀ ਕੰਪੀਟੈਂਟ ਅਥੋਰਿਟੀ ਦੇ ਕਿਹੜੇ ਤੁਸੀਂ ਰਿਜ਼ਰਵੇਸ਼ਨ ਜਿਹੜੀ ਹੈ ਉਹ ਕਲੇਮ ਕਰਦੇ ਹੋ ਤਾਂ ਉਹਦੇ ਵੀ ਤੁਹਾਡੇ ਕੋਲ ਜਿਹੜੇ ਸਰਟੀਫਿਕੇਟ ਹੋਣੇ ਚਾਹੀਦੇ ਨੇ। ਅਗਰ ਕਿਤੇ ਕੰਮ ਕਰ ਰਹੇ ਹੋ ਤਾਂ ਨੋਜ਼ ਓਬਜੈਕਸ਼ਨ ਸਰਟੀਫਿਕੇਟ, ਜਿਹੜੇ ਤੁਹਾਡੇ ਐਕਸਰਵਿਸਮੈਨ ਹੋਣਗੇ ਉਹਨਾਂ ਦੇ ਸਪੋਰਟਿਵ ਡਾਕੂਮੈਂਟਸ ਜਿਹੜੇ ਨੇ ਉਹ ਰਿਕੁਆਇਰਡ ਹੋਣਗੇ, ਤੁਸੀਂ ਇਹਦੇ ਲਈ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ। ਉਸ ਤੋਂ ਬਾਅਦ ਮੈਡੀਕਲ
ਐਗਜ਼ਾਮੀਨੇਸ਼ਨ ਦੀ ਗੱਲ ਕਰੀਏ ਤਾਂ ਉਹ ਵੀ ਤੁਹਾਨੂੰ ਰਿਕੁਆਇਰਡ ਹੋਇਆ ਜੋ ਇਹਨਾਂ ਨੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਫਿਜ਼ੀਕਲ ਸਟੈਂਡਰਡ ਦੇ ਵਿੱਚ ਮੇਲ ਕੈਂਡੀਡੇਟ 5.7 ਇੰਚ ਹਾਈਟ ਔਰ ਫੀਮੇਲ ਦੇ ਲਈ 5.2 ਇੰਚ ਹਾਈਟ ਜਿਹੜੀ ਤੁਹਾਡੀ ਉਹ ਹੋਣੀ ਜ਼ਰੂਰੀ ਹੋਵੇਗੀ, ਠੀਕ ਹੈ ਜੀ। ਇਹਦੇ ਲਈ ਇਹਨਾਂ ਦੀ ਵੈਬਸਾਈਟ 'ਤੇ, ਓਫਿਸ਼ੀਅਲ ਵੈਬਸਾਈਟ 'ਤੇ ਜਾ ਕੇ ਤੁਸੀਂ ਅਪਲਾਈ ਜਿਹੜਾ ਹੈ ਉਹ ਕਰਨਾ ਹੋਵੇਗਾ ਜੀ। ਇਸ ਦੇ ਵਿੱਚ ਰਿਕੁਆਇਰਡ ਡਾਕੂਮੈਂਟ ਜਿਹੜੇ ਤੁਸੀਂ ਅਪਲੋਡ ਕਰਨੇ ਹੋ ਇੱਥੇ ਲਿਖੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ ਪੰਜਾਬੀ ਦੇ ਵਿੱਚ, ਠੀਕ ਹੈ ਜੀ। ਏਜ ਲਿਮਿਟ ਦੀ ਗੱਲ ਕਰਾਂ 18 ਤੋਂ 28 ਤੱਕ ਕੈਂਡੀਡੇਟ ਐਲੀਜੀਬਲ ਨੇ 3 ਤੋਂ ਲੈ ਕੇ ਅਤੇ 10 ਸਾਲ ਦਾ ਏਜ ਰਿਲੈਕਸੇਸ਼ਨ ਇੱਥੇ ਹੈਗਾ ਹੈ। ਸੋ ਇਸ ਦੇ ਵਿੱਚ ਲਿੰਕ ਤੁਹਾਨੂੰ ਜਿਹੜੇ ਨੇ ਅਪਲਾਈ ਕਰਨ ਦੇ ਲਈ ਉਹ ਮਿਲ ਜਾਣਗੇ, ਨੋਟੀਫਿਕੇਸ਼ਨ ਪਲੱਸ ਅਪਲਾਈ ਕਰਨ ਦਾ। ਚੈੱਕ ਕਰਕੇ ਅਪਲਾਈ ਕਰ ਲਿਓ, ਫਿਰ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਹੁੰਦਾ ਤਾਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਮੈਨੂੰ ਦੱਸ ਸਕਦੇ ਹੋ। ਸੋ ਇਹ ਅੱਜ ਦਾ ਨੋਟੀਫਿਕੇਸ਼ਨ ਹੈ ਜਿਹੜਾ ਕਿ ਆਊਟ ਕੀਤਾ ਗਿਆ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅਸੀਂ ਨੈਕਸਟ ਨੋਟੀਫਿਕੇਸ਼ਨ ਦੇ ਬਾਰੇ ਵਿੱਚ ਜੀ। ਨੈਕਸਟ ਨੋਟੀਫਿਕੇਸ਼ਨ ਹੈ ਜੀ PSPCL ਦੇ ਵਿੱਚ ਦੁਬਾਰਾ ਤੋਂ, ਜਿਸ ਦੇ ਵਿੱਚ ਅਗਰ ਮੈਂ ਗੱਲ ਕਰਾਂ ਇੱਥੇ ਅਕਾਊਂਟ ਆਫਿਸਰ ਦੀ ਵੈਕੈਂਸੀ ਹੈ ਜੀ, ਅਸਿਸਟੈਂਟ ਮੈਨੇਜਰ ਦੀ, ਰੈਵਨਿਊ ਅਕਾਊਂਟੈਂਟ ਅਤੇ ਇੰਟਰਨਲ ਆਡੀਟਰ ਦੀ, ਜਿਸ ਦੇ ਵਿੱਚ 16,500 ਤੋਂ ਲੈ ਕੇ 41,100 ਤੁਹਾਡੀ ਸੈਲਰੀ ਜਿਹੜੀ ਹੈ ਇਸ ਦੇ ਵਿੱਚ ਰਹਿਣ ਵਾਲੀ ਹੈ ਜੀ। ਇਸ ਦੇ ਵਿੱਚ ਨੈਕਸਟ ਅਗਰ ਮੈਂ ਗੱਲ ਕਰਾਂ ਇੱਥੇ ਏਜ ਲਿਮਿਟ ਦੀ, 18 ਤੋਂ ਲੈ ਕੇ 37 ਸਾਲ ਤੱਕ ਦੇ ਕੈਂਡੀਡੇਟ ਜਿਹੜੇ ਨੇ ਐਲੀਜੀਬਲ ਨੇ ਅਪਲਾਈ ਕਰ ਸਕਦੇ ਨੇ, ਪਲੱਸ 3 ਤੋਂ ਲੈ ਕੇ 10 ਸਾਲ ਤੱਕ ਦੀ ਏਜ ਰਿਲੈਕਸੇਸ਼ਨ ਜਿਹੜੀ ਹੈ ਤੁਹਾਨੂੰ ਇੱਥੇ ਮਿਲਣ ਹੀ ਵਾਲੀ ਹੈ ਜੀ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇੱਥੇ PSPCL ਦੇ ਲਈ ਰਿਟਨ ਐਗਜ਼ਾਮ ਹੋਏਗਾ, ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ ਔਰ ਉਸੇ ਦੇ ਬੇਸਿਸ 'ਤੇ ਤੁਹਾਡੀ ਜਿਹੜੀ ਸਿਲੈਕਸ਼ਨ ਹੈ ਜਿਸ ਦੇ ਵਿੱਚ ਉਹ ਹੋਣ ਵਾਲੀ ਹੈ ਜੀ। ਉਸ ਤੋਂ ਬਾਅਦ ਨੈਕਸਟ ਮੈਂ ਗੱਲ ਕਰਾਂ ਇੱਥੇ ਜਿਹੜੀ ਨੈਕਸਟ ਹੈਗੀ ਹੈ ਉਹ ਤੁਹਾਡੀ ਜਿਹੜੀ ਐਗਜ਼ਾਮ ਪੈਟਰਨ ਉਹ ਡਿਗਰੀ ਲੈਵਲ 'ਤੇ ਫਾਈਨਾਂਸ ਅਤੇ ਅਕਾਊਂਟਿੰਗ ਦੇ ਜਿਹੜੇ ਅਕਾਊਂਟ ਦੇ 70 ਕੁਸ਼ਚਨ 70 ਮਾਰਕਸ ਦੇ, ਜਨਰਲ ਨੌਲੇਜ ਦੇ 10 ਕੁਸ਼ਚਨ 10 ਮਾਰਕਸ ਦੇ, ਰੀਜਨਿੰਗ ਦੇ 10 ਕੁਸ਼ਚਨ 10 ਮਾਰਕਸ ਦੇ ਜਿਹੜੇ ਨੇ ਉਹ ਰਹਿਣ ਵਾਲੇ ਨੇ ਜੀ। ਕੁਆਲੀਫਿਕੇਸ਼ਨ ਤੁਹਾਡੀ ਰਿਕੁਆਇਰਡ ਹੋਏਗੀ PSPCL ਦੇ ਵਿੱਚ ਅਲੱਗ ਅਲੱਗ ਹੈ, ਠੀਕ ਹੈ ਜੀ ਇਸ ਦੇ ਵਿੱਚ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਅਕਾਊਂਟ ਆਫਿਸਰ ਦੇ ਲਈ BCOM 60% ਮਾਰਕਸ ਦੇ ਨਾਲ, ਅਸਿਸਟੈਂਟ ਮੈਨੇਜਰ ਦੇ ਲਈ BE BTECH BSc ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ, ਰੈਵਨਿਊ ਅਕਾਊਂਟੈਂਟ ਦੇ ਲਈ BCOM 60% ਨਾਲ ਮਾਰਕਸ ਕੀਤੀ ਹੋਈ ਅਪਲਾਈ ਕਰ ਸਕਦੇ ਹੋ, ਇੰਟਰਨਲ ਆਡੀਟਰ ਦੇ ਲਈ BCOM ਫਸਟ ਕਲਾਸ ਅਤੇ MCOM ਸੈਕਿੰਡ ਕਲਾਸ ਕੀਤੀ ਹੋਈ ਅਪਲਾਈ ਕਰ ਸਕਦੇ ਹੋ, ਇੰਟਰਮੀਡੀਏਟ ਅਤੇ ਕੋਸਟ ਐਂਡ ਵਰਕ ਅਕਾਊਂਟਸ ਦੇ ਵਿੱਚ ਕੀਤੀ ਹੋਈ ਹੈ ਅਤੇ ਨਾਲ ਚਾਰਟਰਡ ਅਕਾਊਂਟੈਂਟ ਹੈ ਤਾਂ ਤੁਸੀਂ ਤਾਂ ਵੀ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਨੈਕਸਟ ਗੱਲ ਕਰਾਂ ਤਾਂ ਇੱਥੇ ਤੁਹਾਨੂੰ ਲਿੰਕ ਮਿਲ ਜਾਂਦੇ ਨੇ ਅਪਲਾਈ ਕਰਨ ਦੇ ਲਈ, ਦੋਨੋਂ ਲਿੰਕ ਦੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਮਿਲ ਜਾਣਗੇ, ਚੈੱਕ ਕਰ ਲਿਓ। ਉਸ ਤੋਂ ਬਾਅਦ ਹੁਣ ਅਸੀਂ ਗੱਲ ਕਰਦੇ ਹਾਂ ਨੈਕਸਟ ਨੋਟੀਫਿਕੇਸ਼ਨ ਜਿਹਦੀ ਕਾਫੀ ਟਾਈਮ ਤੋਂ ਕੈਂਡੀਡੇਟ ਵੇਟ ਕਰ ਰਹੇ ਨੇ। ਨੈਕਸਟ ਜੀ ਇੰਡੀਆ ਪੋਸਟ ਦੇ ਵੱਲੋਂ ਨੋਟੀਫਿਕੇਸ਼ਨ ਜਿਹੜਾ ਕਿ ਆਲ ਇੰਡੀਆ ਕੈਂਡੀਡੇਟ ਐਲੀਜੀਬਲ ਨੇ, ਇਹਦਾ ਕੈਂਡੀਡੇਟ ਪਿਛਲੇ ਸਾਲ ਤੋਂ ਵੇਟ ਕਰ ਰਹੇ ਨੇ ਔਰ ਕਮੈਂਟ ਵੀ ਕਾਫੀ ਆਉਂਦੇ ਨੇ ਕਿਉਂਕਿ ਇਸ ਦੇ ਵਿੱਚ ਤੁਹਾਡਾ ਕੋਈ ਵੀ ਐਗਜ਼ਾਮ ਨਹੀਂ ਹੁੰਦਾ, ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦਾ ਸਿਲੈਕਸ਼ਨ ਦੇ ਵਿੱਚ, ਇਹ ਸਿਰਫ ਔਰ ਸਿਰਫ ਤੁਹਾਡੇ 10th ਦੇ ਮਾਰਕਸ ਦੇ ਬੇਸਿਸ 'ਤੇ ਜਿਹੜੇ ਤੁਹਾਡੀ ਸਿਲੈਕਸ਼ਨ ਬਣਦੀ ਹੈ, ਮਤਲਬ ਤੁਹਾਡੀ ਮੈਰਿਟ ਲਿਸਟ ਬਣਦੀ ਹੈ, ਉਸੇ ਦੇ ਬੇਸਿਸ 'ਤੇ ਤੁਹਾਡੀ ਸਿਲੈਕਸ਼ਨ ਜਿਹੜੀ ਹੈ ਜਿਸ ਦੇ ਵਿੱਚ ਹੁੰਦੀ ਹੈ। ਉਸ ਤੋਂ ਬਾਅਦ ਹੁਣ ਗੱਲ ਕਰਦੇ ਇਸ ਦੇ ਵਿੱਚ ਅਗਰ ਆਪਾਂ 10th 12th ਵਾਲੇ ਕੈਂਡੀਡੇਟ ਨੇ ਉਹ ਐਲੀਜੀਬਲ ਨੇ ਤਾਂ ਅਪਲਾਈ ਕਰ ਸਕਦੇ ਨੇ, ਕੋਈ ਵੀ ਅਦਰ ਤੁਹਾਡੀ ਇਸ ਦੇ ਵਿੱਚ ਰਿਕੁਆਇਰਮੈਂਟ ਜਿਹੜੀ ਉਹ ਨਹੀਂ ਰਹਿੰਦੀ ਹੈ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇੱਥੇ ਤੁਹਾਡੀ ਸੈਲਰੀ 29,980 ਰੁਪਏ ਜਿਹੜੀ ਤੁਹਾਡੀ ਇਸ ਦੇ ਵਿੱਚ ਉਹ ਰਹਿਣ ਵਾਲੀ ਹੈ ਜੀ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇੱਥੇ ਐਡਵਰਟਾਈਜ਼ਮੈਂਟ ਦੇ ਲਈ, ਜਿਹੜੀਆਂ ਵੈਕੈਂਸੀਜ਼ ਨੇ ਉਹ 3 ਤਰ੍ਹਾਂ ਦੀਆਂ ਹੁੰਦੀਆਂ ਨੇ, ਜਿਹੜੀ ਕਿ ਡਾਕ ਸੇਵਕ, BPM ਐਂਡ ABPM ਦੀਆਂ ਵੈਕੈਂਸੀਜ਼ ਨੇ ਜਿਹਦੇ ਲਈ ਤੁਸੀਂ ਅਪਲਾਈ ਜਿਹੜਾ ਹੈ ਉਹ ਕਰਨਾ ਹੁੰਦਾ ਜੀ। ਇਸ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਐਕਸਪੈਕਟਿਡ ਜਿਹੜੀਆਂ ਵੈਕੈਂਸੀਜ਼ ਨੇ ਉਹ 38,000 ਦੇ ਅਪਰੋਕਸ ਵੈਕੈਂਸੀ ਨੇ ਜਿਹੜੀਆਂ ਐਕਸਪੈਕਟਡ ਨੇ, ਜਿਹੜੀਆਂ ਕਿ ਆਉਣੀਆਂ ਨੇ ਹੁਣ, ਠੀਕ ਹੈ ਜੀ। ਲਾਸਟ ਈਅਰ ਵੀ ਵੈਕੈਂਸੀਜ਼ ਆਈਆਂ ਸੀਗੀਆਂ, 95,000 ਵੈਕੈਂਸੀਜ਼ ਲਾਸਟ ਈਅਰ ਵੇਕੈਂਟ ਸੀਗੀਆਂ, ਠੀਕ ਹੈ ਜੀ, ਇੰਡੀਆ ਪੋਸਟ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਲਾਸਟ ਈਅਰ ਕੁਝ ਕਲੋਜ਼ ਕਰ ਦਿੱਤੀਆਂ ਨੇ ਅਤੇ ਕੁਝ ਹਾਲੇ ਵੀ ਪੈਂਡਿੰਗ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਜਿਹੜਾ ਹੈ ਉਹ ਕਰਨਾ ਹੋਵੇਗਾ। ਸਾਰੇ ਦੇ ਸਾਰੇ ਲਿੰਕ ਜਿਹੜੇ ਨੇ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਂਦੇ ਨੇ, ਤੁਸੀਂ ਚੈੱਕ ਕਰਕੇ ਇਹਨਾਂ ਲਈ ਅਪਲਾਈ ਜਿਹੜਾ ਹੈ ਉਹ ਕਰ ਪਾਓਗੇ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਇੱਥੇ ਵੈਕੈਂਸੀਜ਼ ਦੇ ਲਈ, ਤੁਹਾਡੀ ਏਜ ਲਿਮਿਟ ਦੀ ਗੱਲ ਕਰੀਏ ਤਾਂ ਉਹ 18 ਤੋਂ ਲੈ ਕੇ 40 ਸਾਲ ਤੱਕ ਦੇ ਕੈਂਡੀਡੇਟ ਨੇ ਐਲੀਜੀਬਲ ਨੇ ਅਤੇ ਅਪਲਾਈ ਇਹਦੇ ਲਈ ਕਰ ਸਕਦੇ ਨੇ ਜੀ। ਔਰ ਇਸੇ ਦੇ ਨਾਲ ਇਸ ਦੇ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਂਦੀ ਹੈ, ਜਿਹੜੀ ਕਿ 3 ਸਾਲ ਤੋਂ ਲੈ ਕੇ ਜਿਹੜੀ 10 ਸਾਲ ਤੱਕ ਦੀ ਹੈ ਉਹ ਰਹਿਣ ਵਾਲੀ ਹੈ ਜੀ ਇਸ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਅਗਰ ਮੈਂ ਗੱਲ ਕਰਾਂ ਜਿਹੜਾ ਨੈਕਸਟ ਨੋਟੀਫਿਕੇਸ਼ਨ ਹੈ,
ਨੈਕਸਟ ਨੋਟੀਫਿਕੇਸ਼ਨ ਹੈ ਜੀ DSSSB ਦੇ ਵੱਲੋਂ, ਜਿਹਦੇ ਲਈ ਅਪਲਾਈ ਕਰਨਾ 20 ਮਾਰਚ ਤੋਂ ਆਲਰੇਡੀ ਸਟਾਰਟ ਹੋ ਚੁੱਕਾ, 18 ਅਪ੍ਰੈਲ ਇਹਦੀ ਲਾਸਟ ਡੇਟ ਰਹਿਣ ਵਾਲੀ ਹੈ ਜੀ। ਇਸ ਦੇ ਵਿੱਚ ਦੋ ਅਲੱਗ ਅਲੱਗ ਨੋਟੀਫਿਕੇਸ਼ਨ ਨੇ। ਐਪਲੀਕੇਸ਼ਨ ਫੀ ਦੀ ਗੱਲ ਕਰਾਂ ਤਾਂ ਜਨਰਲ ਨੇ ਸਿਰਫ 100 ਰੁਪੀਸ ਪੇ ਕਰਨੇ ਨੇ, ਬਾਕੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜੀ ਐਪਲੀਕੇਸ਼ਨ ਫੀ ਹੈ ਉਹ ਪੇ ਕਰਨ ਦੀ ਜ਼ਰੂਰਤ ਜਿਹੜੀ ਹੈ ਉਹ ਨਹੀਂ ਹੋਏਗੀ ਇੱਥੇ। ਉਸ ਤੋਂ ਬਾਅਦ ਨੈਕਸਟ ਅਗਰ ਗੱਲ ਕਰਾਂ ਇਸ ਦੇ ਵਿੱਚ ਵੇਕੈਂਸੀਜ਼ ਦੀ, ਤਾਂ ਇਹਦੇ ਵਿੱਚ ਅਲੱਗ ਅਲੱਗ ਵੇਕੈਂਸੀਜ਼ ਨੇ, ਜਿੱਦਾਂ ਕਿ ਪ੍ਰੋਸੈਸ ਸਰਵਰ ਦੀਆਂ 3 ਵੇਕੈਂਸੀਜ਼ ਜਿਹੜੀਆਂ ਨੇ ਉਹ ਆਊਟ ਕੀਤੀਆਂ ਗਈਆਂ ਨੇ। PN ਆਰਡਰਲੀ ਡਾਕ PN ਦੀਆਂ 99, ਬੁੱਕ ਬਾਈਂਡਰ ਦੀ 1 ਪੋਸਟ ਆਊਟ ਕੀਤੀ ਗਈ ਹੈ ਜੀ। ਡੇਟਾ ਐਂਟਰੀ ਓਪਰੇਟਰ ਗ੍ਰੇਡ A ਦੀ 2, ਸਵੀਪਰ ਸਫਾਈ ਕਰਮਚਾਰੀ ਦੀਆਂ 12 ਪੋਸਟਾਂ, ਚੌਂਕੀਦਾਰ ਦੀਆਂ 13, ਡਰਾਈਵਰ ਸਟਾਫ ਕਰਾਈ ਡਰਾਈਵਰ ਦੀਆਂ 12 ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ। ਉਸ ਤੋਂ ਬਾਅਦ ਇਸ ਦੇ ਵਿੱਚ ਏਜ ਲਿਮਿਟ ਦੀ ਗੱਲ ਕਰਾਂ ਅਗਰ ਮੈਂ, ਠੀਕ ਹੈ ਜੀ, 18 ਤੋਂ ਲੈ ਕੇ 27 ਸਾਲ ਤੱਕ ਦੇ ਕੈਂਡੀਡੇਟ ਨੇ ਓਲੀਜੀਬਲ ਨੇ ਅਤੇ ਅਪਲਾਈ ਇਹਦੇ ਲਈ ਕਰ ਸਕਦੇ ਨੇ। ਸਵੀਪਰ ਸਫਾਈ ਕਰਮਚਾਰੀ ਦੀਆਂ 12, ਚੌਂਕੀਦਾਰ ਦੀਆਂ 13 ਅਤੇ ਡਰਾਈਵਰ ਸਟਾਫ ਕਰਾਈ ਡਰਾਈਵਰ ਦੀਆਂ 12 ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹ 'ਚ ਅਲੱਗ ਅਲੱਗ ਵੇਕੈਂਸੀਜ਼ ਨੇ, ਤੁਸੀਂ ਦੇਖ ਸਕਦੇ ਹੋ। ਏਜ ਲਿਮਿਟ ਦੀ ਗੱਲ ਕਰਾਂ 18 ਤੋਂ ਲੈ ਕੇ 27 ਸਾਲ ਤੱਕ ਦੇ ਕੈਂਡੀਡੇਟ ਐਲੀਜੀਬਲ ਨੇ, ਪਲੱਸ ਇਸ ਦੇ ਵਿੱਚ ਤੁਹਾਡੀ ਏਜ ਰਿਲੈਕਸੇਸ਼ਨ ਜਿਹੜੀ ਹੈ ਜੀ ਤੁਹਾਨੂੰ ਮਿਲੇਗੀ ਇਸ ਦੇ ਵਿੱਚ, ਤੁਸੀਂ ਦੇਖ ਪਾ ਰਹੇ ਹੋ 3 ਤੋਂ ਲੈ ਕੇ 13 ਸਾਲ ਤੱਕ ਦੀ। ਇਹਦੇ ਵਿੱਚ ਅਗਰ ਮੈਂ ਗੱਲ ਕਰਾਂ ਸਿਲੈਕਸ਼ਨ ਪ੍ਰੋਸੈਸ ਔਰ ਸਭ ਦਾ ਅਲੱਗ ਅਲੱਗ ਰਹੇਗਾ, ਜਿੱਦਾਂ ਕਾਰ ਡਰਾਈਵਰ ਦਾ ਓਬਜੈਕਸ਼ਨ ਓਬਜੈਕਟਿਵ ਟਾਈਪ, ਤੁਹਾਡੇ MCQ ਕੁਸ਼ਚਨਸ ਹੋਣਗੇ, ਡਰਾਈਵਿੰਗ ਸਕਿੱਲ ਟੈਸਟ ਅਤੇ ਇੰਟਰਵਿਊ ਹੋਵੇਗਾ, ਬੁੱਕ ਬਾਈਂਡਰ ਲਈ ਓਬਜੈਕਟਿਵ ਟੈਸਟ ਅਤੇ ਇੰਟਰਵਿਊ ਸਿਰਫ ਹੋਏਗਾ, ਚੌਂਕੀਦਾਰ ਲਈ ਓਬਜੈਕਟਿਵ ਟੈਸਟ ਅਤੇ ਇੰਟਰਵਿਊ, ਠੀਕ ਹੈ ਜੀ, ਸਵੀਪਰ ਦੇ ਲਈ ਓਬਜੈਕਟਿਵ ਟੈਸਟ ਅਤੇ ਇੰਟਰਵਿਊ। ਉਸ ਤੋਂ ਬਾਅਦ ਨੈਕਸਟ ਆਉਂਦਾ ਜੀ ਪ੍ਰੋਸੈਸ ਸਰਵਰ ਓਬਜੈਕਟਿਵ ਟੈਸਟ, ਡਰਾਈਵਿੰਗ ਅਤੇ ਸਕਿੱਲ ਟੈਸਟ ਪਲੱਸ ਇੰਟਰਵਿਊ। ਪ੍ਰੋਸੈਸ ਸਰਵਰ ਦੇ ਲਈ ਜਿਹੜੀ ਹੈ ਜੀ ਓਬਜੈਕਟਿਵ ਟਾਈਪ ਡਰਾਈਵਿੰਗ ਸਕਿੱਲ ਅਤੇ ਇੰਟਰਵਿਊ ਰਹੇਗੀ। PN ਦੇ ਲਈ ਓਬਜੈਕਟਿਵ ਟਾਈਪ MCQ ਅਤੇ ਇੰਟਰਵਿਊ, ਠੀਕ ਹੈ ਜੀ, ਇਹ ਤੁਹਾਡਾ ਰਹਿਣ ਵਾਲਾ ਹੈ। ਇਸ ਤੋਂ ਬਾਅਦ ਨੈਕਸਟ ਗੱਲ ਕਰਾਂ ਤਾਂ ਇੱਥੇ ਤੁਹਾਨੂੰ ਲਿੰਕ ਮਿਲ ਜਾਂਦਾ ਹੈ ਜੀ, ਦੋਨੋਂ ਲਿੰਕ ਅਲੱਗ ਅਲੱਗ ਨੇ, ਤੁਹਾਨੂੰ ਜ਼ਰੂਰ ਚੈੱਕ ਕਰਕੇ ਇਹਦੇ ਲਈ ਅਪਲਾਈ ਜਿਹੜਾ ਜੀ ਉਹ ਕਰ ਲੈਣਾ ਚਾਹੀਦਾ। ਦੋਨੋਂ ਲਿੰਕ ਡਿਸਕ੍ਰਿਪਸ਼ਨ 'ਚ ਮੈਂ ਤੁਹਾਨੂੰ ਦੇ ਦੇਵਾਂਗਾ, ਜ਼ਰੂਰ ਚੈੱਕ ਕਰਕੇ ਅਪਲਾਈ ਕਰਿਓ। ਅਤੇ ਇਹ ਜਿਹੜੇ ਨੋਟੀਫਿਕੇਸ਼ਨ ਨੇ, ਸਾਰੇ ਨੋਟੀਫਿਕੇਸ਼ਨ ਤੋਂ ਇਲਾਵਾ ਹੋਰ ਵੀ 1-2 ਨੋਟੀਫਿਕੇਸ਼ਨ ਨੇ ਜਿਹੜੇ ਕਿ ਆਊਟ ਹੋਣ ਵਾਲੇ ਨੇ, ਜਿਨ੍ਹਾਂ ਲਈ ਤੁਸੀਂ ਅਪਲਾਈ ਜਿਹੜਾ ਹੈ ਉਹ ਕਰਨਾ ਹੋਵੇਗਾ। ਮੈਂ ਤੁਹਾਡੇ ਲਈ ਸਾਰੇ ਨੋਟੀਫਿਕੇਸ਼ਨ ਜਿਹੜੇ ਨੇ ਉਹ ਲੈ ਕੇ ਆਉਂਦਾ ਹੀ ਰਹਾਂਗਾ, ਤੁਸੀਂ ਇਹਨਾਂ ਲਈ ਚੈੱਕ ਕਰਕੇ ਜਿਹੜਾ ਜੀ ਅਪਲਾਈ ਜ਼ਰੂਰ ਕਰਨਾ ਹੋਵੇਗਾ। ਫਿਰ ਵੀ ਤੁਹਾਨੂੰ ਕੋਈ ਡਾਊਟ ਹੁੰਦਾ ਤਾਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਸੀਗਾ ਅੱਜ ਦਾ ਨੋਟੀਫਿਕੇਸ਼ਨ, ਅਤੇ ਹੁਣ ਮੈਂ ਤੁਹਾਨੂੰ ਮਿਲਾਂਗਾ ਨਵੇਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ।